बिस्मिल्लाहिर्रहमानिर्रहीम। कबड्डी ग्लोबल टीवी यूट्यूब चैनल पर खुश आमदीद कहते हैं। कबड्डी की नई नई वीडियोस और अपडेट्स के लिए चैनल को ज़रूर सब्सक्राइब करें और साथ लगे बेल आइकन को दबा दें ताकि नई आने वाली वीडियोस का मैसेज आप तक पहुंच सके। शुक्रिया। हाँ जी, अस्सलाम वालेकुम सारे भाइयों, की हाल चाल, सारे ठीक ठाक। ਸਾਡੇ ਨਾਲ ਭਾਈ ਫਾਨ ਮਾਸਟਰ ਮਿੱਤਰ ਭਰਾ ਜੀ, ਕੀ ਹਾਲ ਨੇ? ਸਾਰੇ ਠੀਕ ਹੋ? ਅਨੇ ਆ ਭਾਈ ਅਹੀ ਬਾਬਾ ਨਾਲ ਸਾਡੇ ਭਾਈ ਸਾਹਿਬ, ਸਾਡੇ ਵੱਡੇ ਭਾਈ, ਅਸੀਂ ਆਪਣੇ ਕਲੱਬ ਦਾ ਆਗਾਜ਼ ਕਰ ਰਹੇ ਹਾਂ ਜੀ। ਯੂਕੇ ਕਬੱਡੀ ਕਲੱਬ ਸਾਡੇ ਇਸ ਕਲੱਬ ਦਾ ਸਾਡੇ ਜਿਹੜੇ ਸਪਾਂਸਰ ਨੇ ਮੁਜਾਹਦ ਗੁਜਰ ਯੂਕੇ ਤੋਂ ਅਤੇ ਹੈੱਡ ਕੋਚ ਸਾਡੇ ਯਾਕੂਬ ਗੁਜਰ 18 ਗੁਜਰਾਂ ਵਾਲੀ ਵਾਲੇ क्रिकेट खेल रहे, कबड्डी दे पाकिस्तान नाम रोशन कर रहे हैं, तो इंशाल्लाह असीं मिल के सारे पाकिस्तान की खिदमत करांगे। इंशाल्लाह इंशाल्लाह इंशाल्लाह। बाकी साढ़े सारे यार दोस्त साढ़े नाल आ, तो बाकी तुहाडियां दुआवां जरूरत आ, तो इंशाल्लाह साडा क्लब पाकिस्तान की हर जगह से खेलेगा और बहुत ज़्यादा तुहानू इंशाल्लाह इंटरनेशनल प्लेयर इस क्लब च देखने को मिलेंगे अल्लाह के हुक्म नाल। बाकी साढ़े अगली गलबात साढ़े वड्डे भाई भाई साहिब इरफान नाम भाई इरफान अस्सलाम वालेकुम एवरीवन। मुजाहद गुजर यूके कबड्डी क्लब के मेन स्पॉन्सर हैं यूके तो, इन्होंने सरबराह वा अख्तर गुजर वो लैके इस चीज़ में चलन गए, तो साड़ी सपोर्ट इन्होंने सारे नाल आ। साड़ी सपोर्ट तो अलावा सानू तुहाडी सपोर्ट की जरूरत आ कि तुसीं इस खेल नू नाल लैके चलना वा, तो साड़ी सपोर्ट करनी आ, तो जिन्ना भी प्लेयर पाकिस्तानी इत्थे आके खेलणगे इंशाल्लाह तो तुसीं लाइव सारा मैच देखा करो। जनाब अपने अपने कैनेडा तो साढ़े भाजी मिठू होने हाउस पैर वाले शेर पंजाब कबड्डी क्लब वाले साढ़े नाल ने, भाई गुलाम अब्बास भट्ट साढ़े उस्ताद वो भी साढ़े नाल ने। इंशाल्लाह असी उस्तादा दी दुआवां नहीं खेडांगे, उन्हां दी सपोर्ट नहीं खेडांगे, असी अगे भी अल्लाह दे हुक्मां, बाकी सानू उन्हां दा ही साथ चाहीदा आ कि वो साढ़े नाल खड़े आ। अज भाई मिठू जिहड़ा वा वो ओहदे सिर ते क्लब आ ते भाई अब्बास भट्ट हो गया, तो असं इन्हों के नाल ही हैं भाई, वो क्लब के साथ बड़े मेन बंदे है, उन्होंने इंशाल्लाह जिमें कह उसे करा। अस्सलाम वालेकुम सारे वीर, मैं सब तो पहले मुबारकबाद पेश करता अख्तर गुजर साहब न, इन्होंने कबड्डी बड़ा प्रमोट किया, बड़ा इन्हों का नाम है इलाके के साड़िया ने खाशात दुआवा इन्हें नाल ने कि अल्लाह इन्हों मजीद कामयाबी दे, तो ये कबड्डी प्रमोट कर और पाकिस्तान के नाम रोशन कर। बेस्ट ऑफ लक लोग आए साडे नाल सपोर्ट है इन्हां दी, ते जदों साडे मैच होणगे ते तुम डबल ट्रिपल होया करनगे। बाकी जिहड़े सानू फैन जिहड़े साडे आ लाइव देख रहे आ, सानू तुहाडी सपोर्ट दी जरूरत है क्योंकि असीं जिहड़ा कबड्डी एक नाम आ ते इहनूं उपर लैके जाणा वा, ते इहदा एक जिस तरह पूरे पाकिस्तान च नाम आ क्रिकेट दा, इस तरह पूरी दुनिया दे विच इंशाल्लाह कबड्डी दा नाम करना। ते जिद्दां पिछली वारी इंशाल्लाह जिदा पाकिस्तान पिछली बार वर्ल्ड कप जितया, तो उम्मीद है तो इतों प्लेयर ज खेलणगे इस क्लब वालों, तो आके जाके पाकिस्तानी टीम दे खेल के कबड्डी दे विच पाकिस्तान टीम दा नाम रोशन करेंगे। इंशाल्लाह क्लब जिहड़ा बनाया थोड़ा जिहा सियासतां तों हट के बनाया, क्योंकि कबड्डी बहुत ज्यादा सियासत पाई जांदी है भाई साडी च, उस तों हट के साडा सारिया प्लेयरां नूं खुला सद्दा आ, तो इंशाल्लाह असीं सारिया भरावां दी सपोर्ट करांगे जिन्ने जोगे असीं हैगे आ। ਜਿਹੜਾ ਸਾਡੇ ਕਲੱਬ ਨੂੰ ਜੁਆਇਨ ਕਰਨਾ ਚਾਹੁੰਦਾ ਵੈਲਕਮ, ਜਦੋਂ ਦਿਲ ਕਰੇ ਮੇਰੇ ਨਾਲ ਰਾਬਤਾ ਕਰੇ, ਸਾਡੇ ਕਲੱਬ 'ਚ ਉਹ ਬੰਦਾ ਆ ਸਕਦਾ
ਜੂਨੀਅਰ ਆ ਚਾਹੇ ਸੀਨੀਅਰ ਆ ਕਿਸੇ ਬੰਦੇ ਦਾ ਵੀ ਦਿਲ ਕਰਦਾ ਸਾਨੂੰ ਸਾਡਾ ਖੁੱਲਾ ਸੱਦਾ ਹੈ ਸਾਰੇ ਭਰਾਵਾਂ ਯਾਨੀ ਕਿ ਜਿਹੜਾ ਵੀ ਕਲੱਬ ਨੇ ਤੁਹਾਡੇ ਹਿੱਸਾ ਲੈਣਾ ਚਾਹੁੰਦਾ ਦਿਲ ਖੁਸ਼ ਹੋ ਗਏ ਤੁਸੀਂ ਯਾਨੀ ਕਿ ਹਾਂਜੀ ਸਾਡੀ ਕਿਸੇ ਨਾਲ ਕੋਈ ਮੁਖਾਲਫਤ ਨਹੀਂ ਅਸੀਂ ਕਬੱਡੀ ਨੂੰ ਪਿਆਰ ਕਰਦੇ ਹਾਂ ਕਬੱਡੀ ਖੇਡਦੇ ਹਾਂ ਅਤੇ ਕਬੱਡੀ ਖੇਡਣੀ ਆ ਸਾਡੀ ਕਿਸੇ ਨਾਲ ਕੋਈ ਮੁਖਾਲਫਤ ਨਹੀਂ ਅਸੀਂ ਕਿਸੇ ਦੀ ਮੁਖਾਲਫਤ ਬਾਈ ਤੋਂ ਇਹ ਕਲੱਬ ਨਹੀਂ ਬਣਾਇਆ ਅਸੀਂ ਕਬੱਡੀ ਪ੍ਰਮੋਟ ਕਰਨ ਵਾਸਤੇ ਕਲੱਬ ਬਣਾਇਆ ਅਤੇ ਮਤਲਬ ਕੋਈ ਬੰਦੇ ਸੋਚਦੇ ਹੋਣੇ ਆ ਬੈਠੇ ਗੱਲਾਂ ਅੱਗੇ ਨਿਕਲਣੀਆਂ ਆ ਹੋਰ ਵੀ ਪਤਾ ਨਹੀਂ ਕਿਉਂ ਇਹ ਕਲੱਬ ਬਣਾਇਆ ਸਾਡੇ ਖਿਲਾਫ਼ ਹੋ ਗਿਆ ਸਾਡੀ ਕਿਸੇ ਨਾਲ ਕੋਈ ਮੁਖਾਲਫਤ ਨਹੀਂ ਮੈਂ ਵਾਰ ਵਾਰ ਇਹ ਗੱਲ ਕਹਿ ਰਿਹਾ ਅਸੀਂ ਕਬੱਡੀ ਨੂੰ ਪਿਆਰ ਕਰਦੇ ਹਾਂ ਅਤੇ ਕਬੱਡੀ ਪ੍ਰਮੋਟ ਕਰਨ ਵਾਸਤੇ ਅਸੀਂ ਇਹ ਕੰਮ ਸ਼ੁਰੂ ਕੀਤਾ ਆ ਇਨਸ਼ਾਅੱਲਾ ਅੱਲਾ ਦੇ ਹੁਕਮ ਨਾਲ ਸਾਡੀਆਂ ਜਿਹੜੀਆਂ ਉਮੀਦਾਂ ਸਾਡੇ ਦਿਲ 'ਚ ਆ ਅੱਲਾ ਪਾਕ ਪੂਰੀਆਂ ਕਰੇਗਾ ਬਾਕੀ ਜਿਹੜੇ ਸਾਡੇ ਮੇਨ ਮਕਸਦ ਇਹ ਆ ਕਿ ਸਾਡੇ ਯੰਗ ਮੁੰਡੇ ਜਿਹੜੇ ਪ੍ਰਮੋਟ ਹੋਣ ਜਿਹੜੇ ਪਿੱਛੇ ਸਾਡੇ ਛੋਟੇ ਮੁੰਡੇ ਤਿਆਰ ਹੋ ਰਹੇ ਆ ਅਸੀਂ ਉਹਨਾਂ ਨੂੰ ਮੌਕਾ ਦੇਣਾ ਆ ਸਾਨੂੰ ਜਿੱਥੇ ਜ਼ਰੂਰਤ ਪਈ ਵੱਡਿਆਂ ਮੁੰਡਿਆਂ ਦੀ ਅਸੀਂ ਉੱਥੇ ਹੀ ਉਹਨਾਂ ਨੂੰ ਸੱਦਾ ਦਿਆਂ ਕਰਾਂਗੇ ਬਾਕੀ ਸਾਡੇ ਯੰਗ ਮੁੰਡੇ ਸਾਰੇ ਖੇਡਣ ਕਰਨਗੇ ਮੈਚ ਇਨਸ਼ਾਅੱਲਾ ਠੀਕ ਕਮੈਂਟ ਆ ਰਿਹਾ ਜੀ ਕਿ ਫੌਜ ਭਾਈ ਫੌਜੀ ਨੂੰ ਵੀ ਕੋਈ ਗੱਲਬਾਤ ਕਰਨ ਦਾ ਮੌਕਾ ਦਿੱਤਾ ਜਾਵੇ ਹਾਂਜੀ ਭਾਈ ਜੀ ਹਾਂ ਭਾਈ ਗੱਲਬਾਤ ਠੀਕ ਕੋਈ ਨਹੀਂ ਬਾ ਠੀਕ ਹੈ ਭਾਈ ਜਿੱਦਾਂ ਭਾਈ ਚਾਹ ਨੇ ਕਹੇ ਤਾਂ ਆਪਾਂ ਇਹਨਾਂ ਦੇ ਨਾਲ ਆ ਇਨਸ਼ਾਅੱਲਾ ਠੀਕ ਹੈ ਮੇਰੇ ਵੱਡੇ ਭਾਈ ਆ ਸਹੀ ਹਾਂਜੀ ਸਾਡਾ ਚੋਰ ਲਿਆਸ ਸਾਡਾ ਮੇਨ ਪ੍ਰਮੋਟਰ ਅਤੇ ਹਾਂਜੀ ਭਾਈ ਜੀ ਤੁਸੀਂ ਗੱਲਬਾਤ ਕੀ ਕਹਿਣਾ ਚਾਹੁੰਦੇ ਆ ਗਰੁੱਪ ਅਤੇ ਪੇਜ ਯਾਨੀ ਕਿ ਅਸਲਾਮ ਅਲੈਕੁਮ ਜੀ ਅਸੀਂ ਵੀ ਇਸ ਕਲੱਬ ਨੂੰ ਪ੍ਰਮੋਟ ਕਰਦੇ ਹਾਂ ਇਨਸ਼ਾਅੱਲਾ ਜਿੰਨਾ ਤੀਕਰ ਹੋ ਸਕਿਆ ਕਰਾਂਗੇ ਅੱਲਾ ਪਾਕ ਨੂੰ ਅੱਗੇ ਲੈ ਕੇ ਜਾਵੇ ਠੀਕ ਹੈ ਜੀ ਇਨਸ਼ਾਅੱਲਾ ਇਨਸ਼ਾਅੱਲਾ ਤੁਹਾਡੀ ਦੁਆਵਾਂ ਜੀ ਵੱਡੇ ਵੀ ਸਪਾਂਸਰ ਐਸੇ ਕਲੱਬ ਦੇ ਸਾਡੇ ਇਨਸ਼ਾਅੱਲਾ ਮੇਨ ਸਪਾਂਸਰ ਤੁਹਾਡੀ ਮਾਜੇ ਦਾ ਜੀ ਇਹ ਵੀ ਕਰਨਗੇ ਗੱਲ ਹਾਂਜੀ ਭਾਈ ਮਾਜੇ ਤੁਸੀਂ ਕਿਹਾ ਕੀ ਕਹਿਣਾ ਚਾਹੁੰਦੇ ਆ ਜੀ ਨਹੀਂ ਯਾਰ ਮਾਸ਼ਾਅੱਲਾ ਮੈਨੂੰ ਤਾਂ ਬੜੀ ਖੁਸ਼ੀ ਹੋਈ ਇੱਥੇ ਆ ਕੇ ਤੇ ਮੁਬਾਰਕ ਹੋਵੇ ਤੁਹਾਨੂੰ ਸਾਰਿਆਂ ਨੂੰ ਬਿਲਕੁਲ ਜੀ ਅਸੀਂ ਆ ਕੇ ਮੈਚ ਦੇਖਾਂਗੇ ਜਿੱਦਾਂ ਇਰਫਾਨ ਇੱਕ ਪਲੇਅਰ ਐਡਾ ਵੱਡਾ ਮਾਸ਼ਾਅੱਲਾ ਨਾਮ ਆ ਇੰਟਰਨੈਸ਼ਨਲ ਪਲੇਅਰ ਮਾਸ਼ਾਅੱਲਾ ਜੀ ਹਾਂਜੀ ਬੜੀ ਗੱਲ ਹੈ ਇੰਟਰਨੈਸ਼ਨਲ ਪਲੇਅਰ ਦਾ ਨਾਲ ਸ਼ਾਨਾ ਵਾ ਇਰਫਾਨ ਆ ਦੂਸਰੇ ਹੋਰ ਤੁਹਾਡੇ ਯਾਰ ਬੇਲੀ ਪਲੇਅਰ ਨੇ ਕਬੱਡੀ ਦੇ ਜਿਹੜੇ ਖੇਡਦੇ ਨੇ ਇੰਟਰਨੈਸ਼ਨਲ ਲੈਵਲ 'ਤੇ ਵੀ ਅਤੇ ਬੜਾ ਸੋਹਣਾ ਕੰਮ ਕਰ ਰਹੇ ਹੋ ਅਤੇ ਉਮੀਦ ਆ ਕਿ ਇਨਸ਼ਾਅੱਲਾ ਜਿੱਦਾਂ ਸ਼ਾਨੇ ਨੇ ਗੱਲ ਕੀਤੀ ਆ ਕਿ ਸਾਰੇ ਬੰਦਿਆਂ ਨੂੰ ਵੈਲਕਮ ਆ ਸਾਰੇ ਪਲੇਅਰਾਂ ਨੂੰ ਵੈਲਕਮ ਆ ਮੇਰੇ ਖਿਆਲ 'ਚ ਇਹਦੀ ਕਮੀ ਹੈਗੀ ਆ ਕਬੱਡੀ ਦੇ ਵਿੱਚ ਕਿ ਆਪਸ ਦੀਆਂ ਚੀਜ਼ਾਂ ਨੂੰ ਛੱਡ ਕੇ ਸਿਆਸਤ 'ਚੋਂ ਨਿਕਲ ਕੇ ਤੁਸੀਂ ਚੱਲੋ ਤਾਂ ਬੜਾ ਸੋਹਣਾ ਸਟੈਪ ਲਿਆ ਦੂਸਰਾ ਇਹਨਾਂ ਨੇ ਅਖਤਰ ਨੇ ਇਰਫਾਨ ਨੇ ਸ਼ਾਨੇ ਨੇ ਇਹਨਾਂ ਨੇ ਦੱਸਿਆ ਹੈ ਕਿ ਇੱਕ ਭਰਾ ਵਾ ਨਫੀਸ ਗੁੱਜਰ ਫੈਸਲਾਬਾਦੋਂ ਜਿਹੜਾ ਵਿਚਾਰਾ ਇੰਜਰ ਹੋ ਗਿਆ ਅਤੇ ਮੇਰੇ ਖਿਆਲ 'ਚ ਉਹ ਕਬੱਡੀ ਖੇਡਣਾ ਤਾਂ ਇੱਕ ਫਖਰ ਦੀ ਗੱਲ ਹੈ ਲੇਕਿਨ ਉਹ ਨਾਲ ਜਿਹੜਾ ਹਲੇ ਵੀ ਇਹਨਾਂ ਯਾਰਾਂ ਦੋਸਤਾਂ ਦੇ ਨਾਲ ਮਿਲ ਕੇ ਮੁੰਡਿਆਂ ਨੂੰ ਟ੍ਰੇਨ ਕਰਨ 'ਚ ਮੋਟੀਵੇਟ ਕਰਨ ਦੇ ਵਿੱਚ ਬੜਾ ਅੱਛਾ ਕੰਮ ਕਰ ਸਕਦਾ ਹੈ ਅਤੇ ਆ ਯੂ ਕੇ ਕਬੱਡੀ ਕਲੱਬ ਵੱਲੋਂ ਅਸੀਂ ਇਨਸ਼ਾਅੱਲਾ ਉਹਦੇ ਨਾਲ ਖੜ੍ਹੇ ਹਾਂ ਅਤੇ ਉਹਦੀ ਮਾਵਨਤ ਲਈ ਜਿਹੜਾ 1 ਲੱਖ ਰੁਪਇਆ ਇਨਸ਼ਾਅੱਲਾ ਉਹ ਭਰਾ ਦਿੰਦੇ ਕੀ ਬਾਤ ਹੈ ਜੀ ਮਾਸ਼ਾਅੱਲਾ 1 ਲੱਖ ਰੁਪਇਆ ਮਾਸ਼ਾਅੱਲਾ ਬੜੇ ਸੱਟ ਉਹਦੀ ਲੱਗੀ ਹੈ ਜੀ ਗੁੱਜਰ ਦੇ ਬਾਰੇ 'ਚ ਵੀ ਬਹੁਤ ਅੱਛਾ ਪਲੇਅਰ ਹੋਇਆ ਉਹ ਬਹੁਤ ਅੱਛਾ ਕਿਸਾਨ ਹੋਇਆ ਸੱਟਾਂ ਗਰਾਊਂਡ ਦਾ ਹਿੱਸਾ ਆ ਉਸ ਭਰਾ ਨੂੰ ਇੰਜਰੀ ਹੋਈ ਆ ਸਾਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਦਿਲੀ ਦੁੱਖ ਹੋਇਆ ਸਾਡਾ ਉਹ ਭਰਾ ਆ ਸ਼ੁਰੂ ਤੋਂ ਅਸੀਂ ਵਤਨ ਦੇ ਮੈਚ ਵੀ ਇਕੱਠੇ ਖੇਡ ਰਹੇ ਬਿਲਕੁਲ ਜੀ ਅਤੇ ਅਸੀਂ ਸਾਰਿਆਂ ਭਰਾਵਾਂ ਨੇ ਇਕੱਠ ਕੀਤਾ ਅੱਜ ਸਾਡੇ ਕਲੱਬ ਦਾ ਆਗਾਜ਼ ਵੀ ਹੋਇਆ ਅਤੇ ਸਾਡੇ ਜਿਹੜੇ ਸਾਡੇ ਵੱਡੇ ਭਾਈ ਨੇ ਭਾਈ ਇਰਫਾਨ ਜਿੰਨੇ ਵੀ ਨਾਲ ਸਾਡੇ ਸਾਡੇ ਭਾਈ ਸਾਜਿਦ ਹੋਣੀ ਉਹਨਾਂ ਨੇ ਹਾਂਜੀ ਭਾਈ ਲਿਆਸ ਭਾਈ ਮਾਜਦ ਹੋਣੀ ਅਤੇ ਇਹਨਾਂ ਨੂੰ ਅਸੀਂ ਉਹਦਾ ਥੋੜ੍ਹਾ ਬਹੁਤਾ ਮਾਣ ਸਨਮਾਨ ਕਰ ਜਾਂਦੇ ਮੇਰਾ ਦਿਲ ਨਹੀਂ ਸੀ ਕਰਦਾ ਬੋਲਣ ਨੂੰ ਬਾਕੀ ਅਸੀਂ ਖੁਫੀਆ ਹੀ ਭਰਾ ਦੀ ਮਦਦ ਕਰਨਾ ਚਾਹੁੰਦੇ ਸੀ ਚਲੋ ਅੱਜ ਮੀਡੀਆ 'ਤੇ ਵੀ ਬੋਲ ਪੈਂਦੇ ਹਾਂ ਸਾਡੇ ਕਲੱਬ ਵੱਲੋਂ 1 ਲੱਖ ਰੁਪਈਆ ਨਫੀਸ ਨੂੰ ਅਸੀਂ ਆਪਣੇ ਕਲੱਬ ਵੱਲੋਂ ਜਿੰਨੇ ਸਾਡੇ ਭਰਾ ਵਾ ਜਿੰਨੇ ਸਾਡੇ ਭਾਈ ਆ ਸਾਰੇ ਇਕੱਠੇ ਹੋਏ ਆ ਸਾਰਿਆਂ ਨੂੰ ਹੀ ਆ ਅਖਤਰ ਵੀ ਮੇਰੇ ਤੋਂ ਛੋਟਾ ਭਰਾ ਮੇਰੇ ਨਾਲ ਆ ਔਰ ਸਾਡਾ ਵੱਡਾ ਭਰਾ ਮੁਹੰਮਦ ਇਰਫਾਨ ਕ੍ਰਿਕਟਰ ਇੰਟਰਨੈਸ਼ਨਲ ਉਹ ਵੀ ਸਾਡੇ ਨਾਲ ਆ ਹਮਦਰਦੀਆਂ ਭਰਾ ਵਾ ਸਾਡਾ ਸ਼ਾਨਾ ਭਾਈ ਰਾਸ਼ਦ ਸਾਰੇ ਜਿੰਨੇ ਵੀ ਮਹਿਮਾਨ ਆਏ ਆ ਸਾਰਿਆਂ ਦਾ ਮੈਂ ਸ਼ੁਕਰੀਆ ਅਦਾ ਕਰਦਾ ਵਾਂ ਅਤੇ ਸਿਰ 'ਤੇ ਹੀ ਅਸੀਂ ਅੱਜ ਜਿਹੜੇ ਸਾਡੇ ਫੈਨ ਨੇ ਜਿਹੜਾ ਸਾਨੂੰ ਪਿਆਰ ਕਰਦੇ ਨੇ ਅਤੇ ਉਹਨਾਂ ਦਾ ਬਹੁਤ ਸ਼ੁਕਰੀਆ ਭਾਈ ਜੀ ਉਹਨਾਂ ਦੇ ਸਿਰ 'ਤੇ ਅੱਜ ਸਾਡਾ ਸਿਆਲ ਬਣਿਆ ਅਤੇ ਜੇ ਉਹ ਨਾ ਪਿਆਰ ਕਰਦੇ ਤਾਂ ਕਿੰਨੇ ਜਾਣਨਾ ਜੀ ਉਹਨਾਂ ਦਾ ਸਾਰਾ ਪਿਆਰ ਆ ਥੈਂਕ ਯੂ ਲਵ ਯੂ ਆਲ ਸਾਰਿਆਂ ਨੂੰ ਭਰਾਵਾਂ ਨੂੰ ਮਿਹਰਬਾਨੀ ਜੱਟ ਸਾਹਿਬ ਦਾ ਬਿਆਨ ਜੀ ਆਪਣਾ ਬੱਤੀ ਜੋ ਹਾਂਜੀ ਅਸਲਾਮ ਅਲੈਕੁਮ ਜੀ ਅਸੀਂ ਉਸਤਾਦ ਨੂੰ ਉਸਤਾਦ ਅਖਤਰ ਨੂੰ ਨਾਲ ਆ ਗਏ ਅਤੇ ਪਾਤਸ਼ਾਹ ਨੇ ਉਹਨਾਂ ਜੋ ਵੀ ਰੱਖਿਆ
क्या बात है एक मिनट भाजी आ जरा साढ़े कबड्डी के बड़े फैन आते इन्होंने भी गल करो युगे क्लब के नाल इंशाल्लाह नाल ही रहेंगे पूरी उन्होंने हमायत करा इंशाल्लाह पंजाबी इंशाल्लाह रफान साहब भाई साढ़े आज इंशाल्लाह कामयाब बाकी मैं राय फयाज साहब न लाजू कर दें कि जिस तरह कबड्डी सपोर्ट कर रहे हैं तो नाल माजद गुजर साहब तो इदा ही तुम अपनी मुहब्बत जारी रखनी है तो असं कबड्डी लैके चलना तो जिदा तुम क्लब में सपोर्ट कर रहे हो तो इदा ही करते रहना तो असं मिल के सारे ने इंशाला इस क्लब में उनका एक ना बना वर्गे ना होगा तो प्लेयर भी अच्छे अच्छे से पैदा होंगे इस बारे में बड़ा शुक्रिया करते हैं इंशाला जिन्ना भी कट होया वा चोरी मजाक नहीं किया कुछ ना दस दो अरफान फौजी होगा जी कैप्टन जी माशाल्लाह अरफान फौजी जी माशाल्लाह क्या बात है जी कैप्टन जी कैप्टन जी यूके कबड्डी क्लब का मेन शहाद गुजर हो गया जी क्या बात है राशद सही है अरफान सही दूसरा मैं नफीस गुजर वास्ते कहना सी कि साढ़े क्लब ने एक लाख रुपया अनाउंस किया तो इंशाल्लाह मंदिर में अभी तेरे को पहुंचा खिदमत चाहते रहो नाले साढ़े अल्लाह तला जल्दी तो जल्दी सेहत तंदुरुस्ती रहे तो आके उसके मुलाकात तुम दोबारा फिर आके ग्राउंड चौदह परफॉर्म करो जिदा पहले कर रहे नहीं मैं बताना शुक्रिया सर थैंक यू ठीक है भाई इरफान अल्लाह खैर करे जी भाई मेहरबानी परेशान है।